अस्सलाम वालेकुम। मैं तुहानू समूथी बनाना दसनी है ਜਿਹੜੇ ਬੱਚਿਆਂ ਵਾਸਤੇ એનર્ਜੀ ਵਾਸਤੇ ਬਹੁਤ ਅੱਛੀ ਹੈ ਤੇ ਵੱਡਿਆਂ ਵਾਸਤੇ ਵੀ ਬਹੁਤ ਅੱਛੀ ਹੈ। ਸੋ ਅੱਜ ਕੱਲ੍ਹ ਤੇ ਰਮਜ਼ਾਨ ਸ਼ਰੀਫ ਦਾ ਮਹੀਨਾ ਚੱਲ ਰਿਹਾ, ਸੁਬਾਹ ਤੋਂ ਰਮਜ਼ਾਨ ਦਾ ਰੋਜ਼ਾ ਰੱਖਿਆ ਹੁੰਦਾ ਤੇ એનર્ਜੀ ਬਹੁਤ ਮਹਿਸੂਸ ਕਰਦਾ ਘੱਟ। ਤੇ ਇਹ ਤੁਸੀਂ ਇਫਤਾਰੀ ਦੇ ਟਾਈਮ ਸਾਰੇ ਤੁਸੀਂ ਪੀਓ, ਬੱਚੇ ਵੀ ਪੀਣ, ਵੱਡੇ ਪੀਣ, ਤੇ ਤੁਹਾਨੂੰ ਇਹਦੇ ਨਾਲ ਤਵਾਨਾਈ ਆਵੇਗੀ। ਇਹ ਬਹੁਤ ਅੱਛੀ ਚੀਜ਼ ਹੈ। ਮੈਂ ਤੁਹਾਨੂੰ ਬਣਾਉਣਾ ਦੱਸਣੀ। ਬਿਸਮਿल्लाहिर्रहमानिर्रहीम। 5 ਤੋਂ 6 ਕਾਜੂ, 11 ਬਦਾਮ, 5 ਤੋਂ 6 ਇਹ ਖਜੂਰਾਂ, ਇਹ ਸਟ੍ਰਾਬੇਰੀ, तीन चम्मच चीनी दे, ਇਹ 3 ਤੋਂ 4 ਕੇਲੇ, 1 गिलास दूध। बिस्मिल्लाहिर्रहमानिर्रहीम। ਹੁਣ ਮੈਂ ਇਹਨੂੰ ਸ਼ੇਕ ਕਰਨ ਲੱਗੀ ਹਾਂ। बिस्मिल्लाहिर्रहमानिर्रहीम। मैं तैयार हो गया है। मैं जार च पान लगी। बिस्मिल्लाह। आप भी पीना, अपने बच्चों को भी पियाना है। बहुत ताकतवर है, बहुत लजीज है। इफ्तार के टाइम तुसी पियोगे तो तुसी अपने आप अच्छा फील करोगे। दुआओं जो याद रखना, अपना बहुत सारा ख्याल रखना। अल्लाह हाफिज़।